ਠੀਕ ਹੈ ਜੀ ਬੜੀ ਜਾਵਾ ਦੀ ਗੱਲ ਪਾਜੀ ਉਹ ਪਾਜੀ ਦਾ ਬੈਨਰ ਲਾ ਕੇ ਸਟੇਸ਼ਨ ਦੇ ਉੱਤੇ ਸਾਡੇ ਸਾਰੇ ਬੈਨਰ ਲਾ ਮੋਰੇ ਸਾਰਾ ਪਿੰਡ ਵੀ ਘੁੰਮਣਾ ਆ ਜਾਨੂੰ ਰਲ ਜਾਣਾ ਨਾਲ ਟਾਕੀ ਲਾ ਲਓ ਰੇ
Thank you.
Oh,
ترجمة
ماذا تصنع الفاتنة؟
I'm gonna make it.
ਸਾਲ ਦੀ ਤਰ੍ਹਾਂ ਇਸ ਸਾਲ ਵੀ 27ਵਾਂ ਵਿਸ਼ਾਲ ਭਗਵਤੀ ਜਾਗਰਣ ਸਾਰੇ ਨਗਰ ਨਿਵਾਸੀਆਂ ਸਾਧ ਸੰਗਤ ਦੇ ਆਸ਼ੀਰਵਾਦ ਨਾਲ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਮਾਂ ਚਿੰਤਪੁਰਨੀ ਮਾਂ ਜਵਾਲਾ ਜੀ ਮਾਂ ਬ੍ਰਜੇਸ਼ਵਰੀ ਮਾਂ ਚਾਮੁੰਡਾ ਜੀ ਮਾਂ ਨੈਣਾ ਦੇਵੀ ਮਾਂ ਮਨਸਾ ਦੇਵੀ ਮਾਂ ਜਾਲਫਾ ਮਾਤਾ ਮਾਂ ਸ਼ੀਤਲਾ ਦੇਵੀ ਮਾਂ ਤ੍ਰਿਪੁਰਮਾਲਨੀ ਮਾਂ ਤਾਰਾ ਦੇਵੀ ਮਾਂ ਭਦਰਕਾਲੀ ਮਾਂ ਰਾਜਨੀ ਦੇਵੀ ਵੈਸ਼ਨੋ ਦੇਵੀ ਮਨਸਾ ਦੇਵੀ ਬਾਬਾ ਬਾਲਕਨਾਥ ਜੀ ਬਾਬਾ ਪਰਥਰੀ ਜੀ ਸ਼੍ਰੀ ਚੰਨਾ ਮਹਾਰਾਜ ਜੈਨਤੀ ਮਾਤਾ ਸਤਾਈ ਪਾਵਨ ਸਰੂਪਾਂ ਦੇ ਵਿੱਚ ਆਪ ਜੀ ਦੇ ਨਗਰ ਵਿੱਚ ਦਰਸ਼ਨ ਦੇਣ ਆਏ ਨੇ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਬੰਨ ਕੇ ਬੇਨਤੀ ਹੈ ਕਿ ਮਾਤਾ ਈਸ਼ਾਪੁਰਨੀ ਦੀ ਕਿਰਪਾ ਦੇ ਨਾਲ 27ਵਾਂ ਜਾਗਰਣ 27 ਪਵਿੱਤਰ ਪਾਵਨ ਜੋਤਾਂ ਦੇ ਨਾਲ ਦਰਸ਼ਨ ਹੋ ਰਹੇ ਨੇ ਸੋ ਸਾਰੀਆਂ ਸੰਗਤਾਂ ਨੇ ਅੱਜ ਵੀ ਅਤੇ ਕੱਲ੍ਹ ਵੀ ਮਹਾਮਾਈ ਦੇ ਵਿਹੜੇ ਵਿੱਚ ਪਹੁੰਚ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਅਤੇ ਮਾਂ ਦੀਆਂ ਖੁਸ਼ੀਆਂ ਲੈਣੀਆਂ ਕਿਉਂਕਿ ਜ਼ਿੰਦਗੀ ਦਾ ਮੇਰੀ ਦਾ ਪਹਿਲਾ ਅਨਮੋਲ ਸੱਚ ਹੈ ਕਿ ਜਾਗਰਣ ਦੇ ਵਿੱਚ ਮਾਂ ਪਾਵਨ ਸਰੂਪ ਦੇ ਵਿੱਚ ਜੋਤੀ ਰੂਪ ਦੇ ਵਿੱਚ ਦਰਸ਼ਨ ਦੇਣ ਆਈ ਹੋਈ ਹੈ ਤਾਰਾ ਸਿੱਧ ਪੀਠ ਮਾਂ ਦਰਸ਼ਨ ਦੇਣ ਆਈ ਹੋਈ ਹੈ ਮਾਂ ਕਾਲੀ ਦਰਸ਼ਨ ਦੇਣ ਆਈ ਹੋਈ ਹੈ ਮਾਂ ਵੈਸ਼ਨੋ ਦਰਸ਼ਨ ਦੇਣ ਆਈ ਹੋਈ ਹੈ ਸੋ ਸਾਰੀਆਂ ਸੰਗਤਾਂ ਦਾ ਪੈਰੀ ਪੈ ਕੇ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਦਰਸ਼ਨ ਦੇਣੇ ਨੇ ਅਤੇ ਕੱਲ੍ਹ ਰਾਤ ਠੀਕ 7 ਵਜੇ ਜਾਗਰਣ ਹੋਵੇਗਾ ਜਿਸ ਵਿੱਚ ਗੌਤਮ ਜਲੰਧਰੀ ਦੁਰਗਾ ਰੰਗੀਲਾ ਆਰ ਡੀ ਸਾਗਰ ਦੇਵੀ ਦਾਸ ਮਹਾਮਾਈ ਦਾ ਗੁਣਗਾਨ ਕਰਨਗੇ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਬੰਨ ਕੇ ਬੇਨਤੀ ਹੈ ਕਿ ਪਾਵਨ ਪਵਿੱਤਰ ਜੋਤਾਂ ਲਈ ਦਰਸ਼ਨਾਂ ਲਈ ਆਪ ਦਰਸ਼ਨ ਦੇਣ ਲਈ ਜ਼ਰੂਰ ਪਹੁੰਚਣਾ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਮੇਰੀਆਂ ਸੰਗਤਾਂ ਨੂੰ ਸਾਡੇ ਦਰਸ਼ਨਾਂ ਦੀ ਲੋੜ ਹੋਵੇਗੀ ਮੰਚ ਤਾਂ ਹੋਵੇਗੀ ਸੋ ਸਾਰਿਆਂ ਨੇ ਦਰਸ਼ਨ ਦੇਣੇ ਜੈ ਮਾਤਾ ਦੀ ਅਤੇ ਸਾਰੀਆਂ ਪ੍ਰਬੰਧਕ ਕਮੇਟੀਆਂ ਸੰਗਤਾਂ ਜਿਹੜੀਆਂ ਸੰਗਤ ਦੀ ਸੇਵਾ ਕਰ ਰਹੀਆਂ ਨੇ ਉਹਨਾਂ ਦਾ ਵੀ ਕੋਟਣ ਕੋਟ ਧੰਨਵਾਦ ਕਿ ਆਪਦੇ ਸਹਿਯੋਗ ਦੇ ਨਾਲ ਇਹ ਜਾਗਰਣ ਚੱਲ ਰਿਹਾ ਅਤੇ ਚੱਲਦਾ ਰਹੇਗਾ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ ਮੇਰੀ ਮਾਂ
ਦੇ ਕਦਮਾਂ ਦੇ ਵਿੱਚ ਬੱਚਿਆਂ ਨੂੰ ਥਾਂ
ਪ੍ਰਸ਼ਾਦ ਲੈ ਲਓ ਆਰਾਮ ਨਾਲ ਪ੍ਰਸ਼ਾਦ ਲੈ ਲਓ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ ਹਰ ਸਾਲ ਦੀ ਤਰ੍ਹਾਂ 27ਵਾਂ ਵਿਸ਼ਾਲ ਭਗਵਤੀ ਜਾਗਰਣ ਆਪ ਸਭ ਦੇ ਸਹਿਯੋਗ ਦੇ ਨਾਲ ਆਪ ਸਭ ਦੇ ਆਸ਼ੀਰਵਾਦ ਦੇ ਨਾਲ ਗੁਰੂ ਮਾਤਾ ਦੀ ਅਪਾਰ ਕਿਰਪਾ ਦੇ ਨਾਲ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਪਾਵਨ ਸਰੂਪ ਜੋਤੀ ਸਰੂਪ ਜਿਸ ਵਿੱਚ ਮਾਂ ਚਿੰਤਪੁਰਨੀ ਮਾਂ ਜਵਾਲਾ ਮਾਂ ਨਾਗਰੀ ਦੇਵੀ ਮਾਂ ਮਨਸਾ ਦੇਵੀ ਮਾਂ ਮਹਾਕਾਲੀ ਮਾਂ ਤਾਰਾਪੀਠ ਮਾਂ ਭਦਰਕਾਲੀ ਹਾਂਜੀ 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 ਠੀਕ ਹੈ ਜੀ ਠੀਕ ਕੋਈ ਗੱਲ ਨੀ ਕੋਈ ਗੱਲ ਨੀ
ਜਕਾਰਾ ਗੁਰੂਆਂ ਦਾ।
ਹੋਰ ਸਾਡੇ ਦਰਬਾਰ ਕੀ ਹੈ ਜਕਾਰਾ ਆਪਣੇ ਆਪਣੇ ਗੁਰੂ ਪੀਰ ਦਾ ਹੋਰ ਸਾਡੇ ਦਰਬਾਰ ਕੀ ਹੈ ਜਕਾਰਾ ਤੰਦਰੁਸਤੀਆਂ ਦੇਣ ਵਾਲੀ ਹੋਰ ਸਾਡੇ ਦਰਬਾਰ ਕੀ ਹੈ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਵੱਡੇ ਵੱਡੇ ਗੇਟ ਬਣਾਏ ਦੇਵਾ ਨੇ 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 ਆਈ ਜੋ ਤਨ ਗਾਈਆਂ ਦੇਵਾ ਨੇ ਆਈ ਜੋ ਤਨ ਗਾਈਆਂ ਦੇਵਾ ਨੇ ਆਈ ਜੋ ਤਨ ਗਾਈਆਂ ਦੇਵਾ ਨੇ ਬਾਬੇ ਬਲਕਨਾਥ ਦੀ ਆਈ ਜੋਤੀ ਕਨਾਥ ਦੀ ਆਈ ਜੋਤੀ ਬਲਕਨਾਥ ਦੀ ਆਈ ਜੋਤੀ ਸੜੋ ਦੇ ਵਿੱਚ ਛਾਈ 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 ਜੋਤੀ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਜੋਤੀ ਗੱਡੀਆਂ ਚ ਆਈ ਏ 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 ਜੋਤੀ ਸੋਨ ਚਲੀ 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 ਆਈ ਗਊਸ਼ਾਲਾ ਆ ਕੇ ਡੇਰਾ ਲਾਇਆ ਫੁੱਲਾਂ ਦੀ ਵਰਖਾ ਲਾਈ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਫੁੱਲਾਂ ਦੀ ਵਰਖਾ ਲਾਈ ਦੇਵਾ ਨੇ ਫੁੱਲਾਂ ਦੀ ਵਰਖਾ ਲਾਈ ਦਰਬਾਰ ਕੀ ਹੈ ਆਤਮੇ ਖਾਲੀ
ਜੋਤਾਂ ਦਾ ਸਵਾਗਤ ਕਰਦੀਆਂ ਨੇ ਸਾਰੀਆਂ ਦੇ ਚਰਨਾਂ ਵਿੱਚ ਕੋਟਨ ਕੋਟ ਪ੍ਰਣਾਮ ਮੈਂ ਆਪਣਾ ਸਿਰ ਧਰ ਕੇ ਮੱਥਾ ਟੇਕਦੀ ਹਾਂ ਸਾਰਿਆਂ ਦੇ ਚਰਨਾਂ 'ਚ ਪਰ ਇੱਕ ਗੱਲ ਹੈ ਜੇ ਤੁਹਾਨੂੰ ਚਾਹ ਹੈ ਜੇ ਚਾਹ ਹੈ ਸਿਰਫ ਅੱਧਾ ਘੰਟਾ ਹੋਰ ਹੈ ਮਾਂ ਨੇ ਆਪਣੇ ਸਥਾਨਾਂ 'ਤੇ ਪਹੁੰਚ ਜਾਣਾ ਆਪਾਂ ਪੇਟ ਲਾ ਰਹੇ ਹਾਂ ਢੋਲਕ ਵੱਜਦੀ ਵਿਹੜੇ ਮੰਦਰਾਂ 'ਚ ਆ ਵੜ ਅਤੇ ਜੇ ਮੰਦਰਾਂ 'ਚ ਬੁਲਾਉਣਾ ਹੈ ਤਾਂ ਆਰਾਮ ਨਾਲ ਬੁਲਾ ਲਉਂਗੇ ਢੋਲਕ ਵੱਜਦੀ ਵਿਹੜੇ ਅਤੇ ਜੇ ਢੋਲਕ ਵਿਹੜੇ 'ਚ ਵੱਜਦੀ ਹੈ ਫਿਰ ਮੈਨੂੰ ਨਹੀਂ ਲੱਗਦਾ ਕੋਈ ਆਰਾਮ ਨਾਲ ਬੈਠ ਸਕਦਾ ਕਸਮ ਹੈ ਤੁਹਾਨੂੰ ਆਪਣੇ ਗੁਰੂ ਮਹਾਰਾਜ ਦੀ ਮੇਰੀ ਮਾਂ ਦੀ ਨਹੀਂ ਚਿੰਤਾਪੁਰਨੀ ਦੀ ਨਹੀਂ ਜਵਾਲਾ ਜੀ ਦੀ ਨਹੀਂ ਕਿਸੇ ਮਾਂ ਦੀ ਨਹੀਂ ਸਿਰਫ ਆਪਣੇ ਗੁਰੂ ਮਹਾਰਾਜ ਦੀ ਸਭ ਨੇ ਹੱਥ ਉੱਚੇ ਕਰਕੇ ਨੱਚਣਾ ਕਿ ਢੋਲਕ ਵੱਜਦੀ ਵਿਹੜੇ ਮਈਆ ਮੰਦਰਾਂ ਨੂੰ ਆ ਜਾ
ترجمة
ਸਾਲ ਤੱਕ ਜਨਮੀ ਪਾਵਨ ਪਵਿੱਤਰ ਦੇਵਤਾ ਮਾਂ ਚਿੰਤਪੁਰਨੀ ਮਾਂ ਜਵਾਲਾ ਜੀ ਪਰਜੇਸ਼ਵਰੀ ਚਮੁੰਡਾ ਜੀ ਸ਼ੀਤਲਾ ਮਾਤਾ ਤਾਰਾਪੀਠ ਭਦਰਕਾਲੀ ਮਈਆ ਮਹਾਕਾਲੀ ਮਈਆ ਸ਼ੀਤਲਾ ਮਈਆ ਬਾਬਾ ਬਾਲਕ ਨਾਥ ਜੀ ਬਾਬਾ ਬਾਲਕ ਦੇ ਦਰਸ਼ਨ ਹੋ ਰਹੇ ਨੇ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਬੰਨ ਕੇ ਬੇਨਤੀ ਹੈ ਕਿ ਕੱਲ੍ਹ ਠੀਕ 7 ਵਜੇ ਮਾਂ ਦੇ ਜਾਗਰਣ ਵਿੱਚ ਸ਼ਾਮਿਲ ਹੋਣਾ ਅਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ
ਗਾ ਤੋਂ ਫੜ ਲਓ ਪਾਲੀ ਸਾਈਡ ਹੋ ਜਾਓ ਜੀ ਪਾਲੀ ਸਾਈਡ ਹੋ ਜਾ ਜਗਾਰਾ ਮਾਤਾ ਭਦਰਕਾਲੀ ਜੀ ਦਾ ਜਕਾਰਾ ਨਾਗਨੀ ਦੇਵੀ ਜੀ ਦਾ ਬੱਚੇ ਪਿੱਛੇ ਕਰੋ ਪਿੱਛੇ ਰਹਿਣਾ ਥੋੜ੍ਹਾ ਜਿਹਾ ਪਿੱਛੇ ਪੈਰ ਦੇਖ ਕੇ Hey, hey, hey.
Thank you.
ਸੱਜਣੀ ਮਾਤਾ ਜੀ ਦਾ ਬਹੁਤ ਅੱਗੇ ਦਰਬਾਰ ਕੀ ਹੈ ਜਕਾਰਾ ਮਨਸਾ ਦੇਵੀ ਜੀ ਦਾ ਜਕਾਰਾ ਚਮੁੰਡਾ ਦੇਵੀ ਜੀ ਦਾ ਜਕਾਰਾ ਨਿਗਾਹੇ ਵਾਲੀ ਸਰਕਾਰ ਦਾ ਸਾਰੇ ਬੁਲਾਓ ਜਾ ਪੇਟਾ ਗਾ ਗੱਲਾਂ ਨਾ ਕਰੋ ਮੈਂ ਕਿਉਂਕਿ ਕਰਮਾਂ ਨਾਲ ਚਾਹੀਂ ਉਹਦਾ ਦੁਬਾਰਾ ਇਹਨੂੰ ਆਉਣਾ ਕਿੱਦਾਂ ਦਾ ਆਉਣਾ ਕੁਛ ਨਹੀਂ ਪਤਾ ਜਕਾਰਾ ਸਿੱਧ ਚਾਲੂ ਸਰਕਾਰ ਦਾ ਜਕਾਰਾ ਮਾਤਾ ਦੇਵੀ ਦਿਵਾਲਿਆ ਜੀ ਦਾ ਸਾਰੇ
ਆਮਣ ਵਾਲੇ ਬਣੋ ਕਰੋ ਗੱਲ ਜਕਾਰਾ ਨੀਲਕੰਠ ਮਹਾਰਾਜ ਜੀ ਦਾ ਜਕਾਰਾ ਸਦਾ ਸ਼ਿਵ ਮਹਾਰਾਜ ਜੀ ਦਾ ਜਕਾਰਾ ਜੈਨਤੀ ਦੇਵੀ ਜੀ ਦਾ ਜਕਾਰਾ ਬਾਬਾ ਬਾਲਕਨਾਥ ਜੀ ਦਾ ਜਕਾਰਾ ਬਾਬਾ ਭਾਰਤੀ ਜੀ ਦਾ ਮਾਤਾ ਵੀ ਲਾਤੀ ਇੱਛਾ ਪੂਰਨੀ ਮਾਈ ਦੇ ਬੱਚੇ ਆ ਜਕਾਰਾ ਮਾਤਾ ਬੰਗਲਾ ਮੁਖੀ ਜੀ ਦਾ ਓ ਸੰਤੇ ਦਵਾਰ ਜੀ ਦਾ
ਨਾਨਕ ਦੇਵ ਜੀ ਦਾ।
6 ਮਹੀਨੇ ਤੋਂ ਅਸੀਂ ਪ੍ਰੋਗਰਾਮ ਬਣਾ ਰਹੇ ਸੀ ਤਾਰਾ ਮਾਤਾ ਦੇ ਦਰਸ਼ਨ ਕਰਨ ਜਾਣਾ ਆ 6 ਮਹੀਨੇ ਤੋਂ ਸਾਤੋਂ ਨਹੀਂ ਜਾ ਹੋਇਆ ਕਾਠਗੜ੍ਹ ਤੋਂ ਨਾਲਾਗੜ੍ਹ ਤੋਂ ਅੱਗੇ ਮਾਤਾ ਜੀ ਨੂੰ ਲੈ ਕੇ ਭਗਤ ਆ ਗਏ ਬਾਕੀ ਕੱਲ ਨੂੰ ਸਾਰਿਆਂ ਨੇ ਆਉਣਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਕਹਿ ਦਿੱਤਾ ਕਿ ਖੁਸ਼ੀਆਂ ਹੀ ਖੁਸ਼ੀਆਂ ਹੀ ਕੰਮਾਂ ਕਰਕੇ ਕਈਆਂ ਦੇ ਵਿਗੜੇ ਕੰਮ ਸਵਾਰਤੇ ਕਈਆਂ ਨੂੰ ਮਾਂ ਨੇ ਕਿਨਾਰੇ ਲਾ ਦਿੱਤਾ ਐ ਜੋ ਚਾਹੁੰਦੇ ਸੀ ਉਹ ਮਿਲ ਗਿਆ ਕਈ ਭਗਤਾਂ ਨੂੰ ਅੱਜ ਲੈਟਰ ਫੜਾ ਦਿੱਤੇ ਸਾਡਾ ਵੀਜ਼ਾ ਲੱਗ ਗਿਆ ਆਪਣੇ ਆਪ ਪਾਸਪੋਰਟ ਲਓ ਇਹ ਉਹਦੀ ਕਿਰਪਾ ਤੇ ਜੇ ਉਹ ਨਾ ਕਰੇ ਤੇ ਕੁਛ ਵੀ ਨਹੀਂ ਇਹ ਲੱਖਾਂ ਦਾ ਖਰਚਾ ਜਿਹੜਾ ਹੋ ਰਿਹਾ ਨਾ ਮਾਂ ਬੈਠਦੀ ਹੈ ਜਿਹੜੀ ਸਭ ਦੀ ਇੱਛਾ ਪੂਰੀ ਕਰਦੀ ਹੈ ਜੇ ਇੱਛਾ ਪੂਰਨੀ ਮਾਂ ਨਾ ਹੁੰਦੀ ਤਾਂ ਅੱਜ ਦੇਵੀ ਦੇਵਤੇ ਵਿਰਾਜਮਾਨ ਹੁੰਦੇ ਮੇਰੀ ਅੰਮੀ ਬੈਠੀ ਮੇਰੇ ਗੁਰੂ ਮਹਾਰਾਜ ਬੈਠੇ ਮੇਰੀ ਮਾਂ ਇੱਛਾ ਪੂਰਨੀ ਬੈਠੀ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਉਹਦੀ ਬਦੌਲਤ ਸਾਰਾ ਖਰਚਾ ਹੋ ਰਿਹਾ ਮੈਂ ਕੱਲ੍ਹ ਵੀ ਗੱਲ ਕਰਦੀ ਸੀ ਇੱਕ ਗੱਡੀ ਆ ਦੋ ਟਾਇਰ ਆ ਦੋ ਟਾਇਰ ਆ ਇੱਕ ਨੂੰ ਸੇਵਾ ਦੇ ਦਿੱਤੀ ਕਿ ਤਾਂ ਪੂਜਾ ਕਰਨੀ ਆ ਤਾਂ ਲੰਗਰ ਸੰਭਾਲਣਾ ਦੂਜੇ ਨੂੰ ਸੇਵਾ ਦਿੱਤੀ ਸੀ ਤੇ ਮੈਂ ਪੂਰੇ ਜਾਗਰਣ ਦੀ ਸਾਰੀ ਸ਼ੋਭਾ ਵਧਾਉਣੀ ਆ ਜਿੱਥੇ ਅਸੀਂ ਬੈਠਣਾ ਉਹ ਚਮਕਾਉਣਾ ਤੇ ਦੋਨਾਂ ਨੂੰ ਮਾਂ ਨੇ ਆ ਬਾਕੀ ਨਾਲ ਐਡੀਆਂ ਬਾਹਾਂ ਦੇ ਦਿੱਤੀਆਂ ਕਰਦੇ ਚਲੋ ਮਾਫ ਕਰਿਓ ਮੈਨੂੰ ਜੇ ਕੋਈ ਗਲਤੀ ਹੋਈ ਤਾਂ ਸਾਰਿਆਂ ਨੇ ਹੁਣ ਗਊਸ਼ਾਲਾ ਲੰਗਰ ਤਿਆਰ ਆ ਚੱਲ ਪਿਆ ਆ ਸਾਰਿਆਂ ਨੇ ਲੰਗਰ ਛੱਕ ਕੇ ਜਾਣਾ ਆ ਤੇ ਜੋਤ ਜਿਹੜੇ ਜੋਤਾਂ ਲੱਗਿਆ ਮੈਂ ਤੁਹਾਨੂੰ ਵਾਰ ਵਾਰ ਕਹਿੰਦੀ ਮਾਫ ਕਰ ਦਿਓ ਲੰਗਰ ਛੱਕ ਕੇ ਜਾਇਆ ਦੂਜੀ ਗੱਲ ਇਹ ਆ ਤੁਹਾਡੀ ਵਜ੍ਹਾ ਨਾਲ ਮੈਂ ਮਾਂ ਨੂੰ ਮਿਲੀ ਹਾਂ ਤੁਹਾਡੀ ਵਜ੍ਹਾ ਨਾਲ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ 6 ਮਹੀਨੇ ਹੋ ਗਏ ਤਾਰਾ ਮਾਤਾ ਨੂੰ ਮਿਲਣ ਦੀ ਇੱਛਾ ਰੱਖਦੀ ਸੀ ਕਿ ਮੈਂ ਮਿਲਣ ਜਾ ਆਪ ਆ ਗਈ ਮੈਨੂੰ ਕਿਸੇ ਨੂੰ ਭੇਜਣ ਦੀ ਵੀ ਲੋੜ ਨਹੀਂ ਪਈ ਭਗਤਾਂ ਦੇ ਜ਼ਰੀਏ ਆਪ ਆ ਗਈ ਇਸ ਕਰਕੇ ਸਾਰੇ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ ਜਿਹੜੇ ਜੋਤਾਂ ਲੈ ਕੇ ਆਏ ਮਾਂ ਮਾਫ ਕਰੇ ਮੈਨੂੰ ਜੇ ਮੈਂ ਤੁਹਾਨੂੰ ਗਲਤ ਨਹੀਂ ਹੈ ਕਿਸੇ ਵੀ ਪਰ ਅੱਜ ਦਿਲ ਬਹੁਤ ਖੁਸ਼ ਹੋ ਗਿਆ ਮੈਨੂੰ ਲੱਗਦਾ ਅਗਲੇ ਸਾਲ ਨੂੰ ਸਾਨੂੰ ਲੰਗਰ ਕੀ ਰਾਹ ਚਲਾਉਣਾ ਪਊਗਾ ਕਿਉਂਕਿ ਭੁੱਖਾ ਨਾ ਰਹਿ ਜਾਈਏ ਜਿਸ ਹਿਸਾਬ ਨਾਲ ਮਾਂ ਨੇ ਅੱਜ ਕਿਰਪਾ ਕੀਤੀ ਲੰਗਰਾਂ ਦੀ ਕਿਤੇ ਬਿਸਕੁਟ ਲਵਾਤੇ ਕਿਤੇ ਕੇਲੇ ਲਵਾਤੇ ਕਿਤੇ ਚਾਹ ਲਵਾਤੀ ਕਿਤੇ ਪ੍ਰਸ਼ਾਦ ਲਵਾਤਾ ਕੁਛ ਨਹੀਂ ਸੀ ਪਤਾ ਸਾਨੂੰ ਜੋਤਾਂ ਲੈ ਕੇ ਤੁਰਨ ਤੱਕ ਸਾਨੂੰ ਕੁਛ ਨਹੀਂ ਸੀ ਪਤਾ ਵੀ ਮਾਂ ਨੇ ਰੱਜ ਕੀ ਦੇ ਔਰ ਮੈਂ ਮਾਂ ਨੂੰ ਕਹੂੰਗੀ ਕਿ ਮਾਂ ਕਿਰਪਾ ਕਰੀ ਜੇ ਅਗਲੇ ਸਾਲ ਨੂੰ ਤਾਂ ਰਾਤ ਪਾਉਣੀ ਹੈ ਨਾ ਸਾਨੂੰ ਅੱਜ 3 ਵਜੇ 4 ਵਜੇ ਅਗਲੇ ਸਾਲ ਨੂੰ ਰਾਤ ਪਾਉਣ ਤਾਂ ਕਿਤੇ ਰਾਹ 'ਚ ਸਟਾਲ ਲਵਾ ਦੀ ਜਿੱਥੇ ਲੰਗਰ ਖਾ ਕੇ ਸਾਰੇ ਢਿੱਡ ਭਰ ਲੈ ਖਾਇਓ ਪੇਟ ਭਰ ਕੇ ਬਾਬਾ ਜੀ ਅਗਲੇ ਸਾਲ ਨੂੰ ਨਾ ਕਮਾਲ ਕਰਦੇ ਜੈਕਾਰਾ ਪਾਉਣਾ ਹਰੀ ਜੀ ਦਾ ਜੈਕਾਰਾ ਇੱਛਾ ਪੁੰਨੀ ਮਈਆ ਜੀ ਦਾ ਤੁਸੀਂ ਮਾਂ ਦੇ ਬੱਚੇ ਹੋ ਤੁਹਾਡੀ ਤਰ੍ਹਾਂ ਤਾਂ ਭੰਡਾਰਾ ਚੱਲਦਾ ਗੱਡੀ
चावल चावल चावल